ਇਹ ਉਹ ਸਫ਼ਰ ਹੈ ਜਿਹੜੇ ਬੰਦੇ ਰੋ ਕੇ ਦੱਸਦੇ ਨੇ, ਯਾਰ ਸਫ਼ਰ ਤੇ ਠੀਕ ਰਿਹਾ ਪਰ ਮੁਹੰਮਦ ਦੀ ਧੀ ਦੀ ਕਬਰ ਤੇ ਰੋਣ ਨਹੀਂ ਦਿੰਦੇ। ਹਾਏ ਵੀ ਕਰੋ ਤਾਂ ਵੀ ਸਵਾਬ ਹੈ, ਲੋਕ ਅਰਮਾਨ ਕਰਦੇ ਨੇ ਰੋਣ ਨਹੀਂ ਦਿੰਦੇ, ਇਸੇ ਜ਼ਰੀ ਦੀ ਕਸਮ ਹੈ ਖਲੋਣ ਵੀ ਨਹੀਂ ਦਿੰਦੇ। ਆ ਗਏ ਕਰੋ, ਬੀਬੀ ਮੌਜੂਦ ਹੈ ਇੱਥੇ, ਆਇਆ ਕਰੋ, ਆਪਣੀਆਂ ਹਾਜਤਾਂ ਪੂਰੀਆਂ ਕਰਿਆ ਕਰੋ, ਆਪਣੀਆਂ ਦੁੱਖ ਤਕਲੀਫਾਂ ਸਾਰੀਆਂ ਬੀਬੀ ਨੂੰ ਦੱਸਿਆ ਕਰੋ। ਹੋਏ ਮੈਂ ਤਾਂ ਰਹਿਣ ਕੁਰਬਾਨ ਕਰ ਦੇਵਾਂ, ਕੀ ਮੈਂ ਪੜ੍ਹਾਂ ਬੀਬੀ ਦੇ ਦੁੱਖ, ਬੀਬੀ ਦੇ ਮਸਾਇਬ, ਕਿੱਥੋਂ ਸ਼ੁਰੂ ਕਰਾਂ ਕਿੱਥੇ ਖਤਮ ਕਰਾਂ। ਯਾਦ ਰੱਖਣਾ ਇਕੱਲਿਆਂ ਬਹਿ ਕੇ ਵੀ ਹਾਏ ਕਰਨ ਵਾਸਤੇ ਰੋਵਣ ਵਾਸਤੇ ਇਹ ਲਫ਼ਜ਼ ਕਾਫੀ ਹੈ। ਮੈਂ ਵੇਖਾਂ ਵੀ ਅਜ਼ਾਦਾਰ ਕਿੱਥੇ ਬੈਠੇ ਨੇ, ਇਸ ਤੋਂ ਰੋਵਣ ਵਾਲੀ ਗੱਲ ਹਾਏ ਕਰਨ ਵਾਲੀ ਔਖੀ ਗੱਲ ਕਿਹੜੀ ਹੈ ਕਿ ਜਨਾਜ਼ਾ ਮੁਹੰਮਦ ਦੀ ਧੀ ਦਾ ਤੇ ਚੁੱਪ। ਆਇਤੁੱਲਾ ਮੁਹੰਮਦ ਹੁਸੈਨ ਕੁੰਪਾਨੀ ਅਸਫਹਾਨੀ ਬੀਬੀ ਦੇ ਦੁੱਖਾਂ ਦੀ ਕਿਤਾਬ ਲਿਖੀ, ਵਾਹ ਭਾਈ ਵਾਹ, ਵਾਹ ਭਾਈ ਵਾਹ, ਵਾਹ ਭਾਈ, ਭਲਾ ਹੋਵੇ ਇਨਸ਼ਾਅੱਲਾ ਕਿਸੇ ਆਪਣੇ ਕੰਮ ਵਿੱਚ ਨਾ ਰੋਵੋ। ਔਰ ਰੁਨਨ ਅਲੀ ਤੇ ਵਹਿਣ ਕਰਕੇ ਪਿਆ ਦਿਨ ਸੁਣ ਦੁੱਖ ਸੋਣਾ ਵਾ ਯਸਰਬ ਦੇ ਲੋਗਾ ਅੱਛਾ ਥੋੜੇ ਨਹੀਂ ਹੋ ਤੁਸੀਂ, ਮਲਾਇਕਾ ਦਾ ਪਾਰ ਹੈ, ਅੰਬੀਆ ਮੌਜੂਦ ਹੈ, ਔਲਾਦ ਬੀਬੀ ਦੀ ਮੌਜੂਦ ਹੈ। ਮੇਰੇ ਪਾਸ ਵਿਖੇ ਜੇ ਝੋਲੀ ਭਰਨ ਆਇਓ
ਅੱਲਾ ਕਰੇ ਉਹ ਬੰਦਾ ਸ਼ੀਆ ਨਾ ਹੋਵੇ ਜਿਹੜਾ ਬੀਬੀ ਦੇ ਹਰਮ ਵਿੱਚ ਬੀਬੀ ਦੇ ਦੁੱਖਾਂ ਤੇ ਮਾਤਮ ਨਹੀਂ ਕਰਦਾ। ਔਰ ਰੁੰਨਨ ਅਲੀ ਤਵੇਣ ਕਰਕੇ ਪਿਆ ਦਿਲ ਕੁਨ ਫੁਜ ਨੇ ਐਸਾ ਹਈ ਜ਼ੁਲਮ ਢਾਇਆ ਪਾਸੇ ਤੋਂ ਜ਼ਹਰਾ ਫਿਰ ਹੱਥ ਨਹੀਂ ਚਾਇਆ ਕੁਨ ਫੁਜ ਨੇ ਐਸਾ। ਆ ਗਈ ਆ ਗਈ ਆ ਗਈ ਬੀਬੀ ਦੀ ਧੀ ਮਾਂ ਤੇ ਪ੍ਰਾਰਥਨਾ ਬੰਦੋ ਨੌਕਰਾ ਨੌਕਰਾ ਅਰੁਨਨ ਅਲੀ ਤਵੇਣ ਕਰਕੇ ਪਿਆ ਦਿਲ ਕੁਨ ਫੁਜ ਨੇ ਐਸਾ ਅਈ ਜ਼ੁਲਮ ਢਾਇਆ ਪਾਸੇ ਤੋਂ ਜ਼ਹਰਾ ਹੱਥ ਨਹੀਂ ਚਾਇਆ ਗਸ਼ ਖਾ ਕੇ ਝੜ ਪਈ ਲੱਗਦਾ ਮਰ ਗਈ ਗਸ਼ ਖਾ ਕੇ ਝੜ ਪਈ ਲੱਗਦਾ ਮਰ ਗਈ ਫਿਜ਼ਾ ਉਠਾਇਆ ਜ਼ੈਨਬ ਦੀ ਮਾਂ ਕੋ। ਚਲੋ ਜ਼ਿੰਦਗੀ ਦਾ ਪਤਾ ਨਹੀਂ ਕਿਹੜੀ ਰਾਤ ਕਬਰ ਚ ਆ ਜਾਵੇ ਹੱਥ ਬੰਨ ਕੇ ਮਿੰਨਤ ਪਹਿਲੇ ਅਜ਼ਾਦਾਰਾ ਬਾਅਦ ਵਿੱਚ ਜ਼ਾਕਿਰਾ ਸਹੀ ਅਜ਼ਾਦਾ ਮੈਂ ਉਮਤੀ ਜ਼ਾਕਿਰਾ ਦਿਓ ਇਜਾਜ਼ਤ ਮੈਂ ਔਖਾ ਜਿਹਾ ਦੁੱਖ ਪੜਨਾ ਚਾਹਨਾ ਔਰ ਰੁੰਨਨ ਅਲੀ ਤਵੇਣ ਕਰਕੇ ਆਦ ਨਸਵਾਨੀ ਕਿਹੜੇ ਕਿਹੜੇ ਦੁੱਖ ਸੁਣਾਵਾ ਇੱਕੋ ਹੱਥ ਨਾਲ ਤਸਬੀ ਪੜਦੀ ਆ ਫਿਜ਼ਾ ਮੇਰੇ ਦੋਵਾਂ ਪੁੱਤਰਾਂ ਨੂੰ ਆਦੀ ਐ ਲਾਲ ਵਜੋ ਨਾਨੇ ਦੇ ਰੋਜ਼ੇ ਤੇ ਮਾਂ ਦੀ ਸਿਹਤ ਵਾਸਤੇ ਦੁਆ ਮੰਗਾਓ ਕੱਢ ਕਰੇ ਬੰਦਾ ਜਿਹੜਾ ਰੋਵਣ ਨਹੀਂ ਆਉਂਦਾ ਦੋਵੇਂ ਲਾਲ ਮੇਰੇ ਜਮਾਨ ਨਾਨੇ ਦੇ ਰੋਜ਼ੇ ਤੇ ਗਏ ਹਸਨ ਸਰਾਂਦੀ ਹੁਸੈਨ ਪਵਾਂਦੀ ਅਲੀ ਵੈਣ ਕਰਕੇ ਆਦਰ ਹਸਨ ਹੱਥ ਦੁਆ ਦੇ ਬੁਲੰਦ ਕਰਕੇ ਆ ਤਈ ਨਾਨਾ ਦੋਵੇਂ ਫਿਰਾ ਦੁਆ ਮੰਗਣ ਆਇਆ ਅੱਪਾ ਬਿਮਾਰ ਨਹੀਂ ਆਇਆ ਜਾਂਦੀ ਆਏ ਨਾ ਨਿਕਲੇ ਓਏ ਜਵਾਨਾ ਜਿਵੇਂ ਹੁਸੈਨ ਪੈਰਾਂ ਵਾਲੇ ਪਾਸੇ ਆ ਅਕਲ ਮਾਰ ਕੇ ਆਦਾ ਨਬੀਆਂ ਦਾ ਸੁਲਤਾਨ ਨਾਨਾ ਹਸਨ ਅਮੀਰੇ ਗੱਲ ਅਮੀਰਾ ਰੁਪਿਆ ਕਰਦੇ ਉਹ ਨਾਨਾ ਜਰਾ ਕਬਰ ਚੋਂ ਬਾਹਰ ਆ ਤੈਨੂੰ ਮੈਂ ਦੱਸਾਂ ਵਾ ਅੰਮਾ ਬਿਮਾਰ ਨਹੀਂ ਅੰਮਾ ਜ਼ਖਮੀ ਮਰਹਬਾ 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 ਆਓ ਜਿਹਦੇ ਘਰ ਨਿੱਕੀ ਧੀ ਹੈ ਮੈਂ ਇੱਥੇ ਮੁਕਾ ਦੇਣਾ ਔਰ ਰੁੰਨਨ ਅਲੀ ਤਵੇਣ ਕਰਕੇ ਪਿਆ ਦਿਨ ਆਦਮ ਤੈਨੂੰ ਤੇ ਕਰ ਘਿਨ ਸਵਾਲੇ ਕੋਈ ਧੀ ਨਹੀਂ ਟੁਰਦੀ ਮਈਅਤ ਦੇ ਨਾਲੇ ਆਦਮ ਤੈਨੂੰ ਤੇ ਕਰ ਘਿਨ ਸਵਾਲੇ ਕੋਈ ਧੀ ਨਹੀਂ ਟੁਰਦੀ ਮਈਅਤ ਦੇ ਨਾਲੇ ਹਨ ਦੋਵੇਂ ਧੀਆਂ ਚਲੋ ਜੇ ਰੋਵਣ ਤੇ ਜੁੜ ਗਏ ਹੋ ਤੇ ਕਵੇਣ ਦਾ ਇਜ਼ਾਫਾ ਕਰ ਦੇਣਾ ਅੱਲਾ ਬਾਨੀਆਂ ਦੇ ਸ਼ਰਈ ਮਕਾਸਦ ਪੂਰੇ ਫਰਮਾਵੇ ਔਰ ਰੁੰਨਨ ਅਲੀ ਤਵੇਣ ਕਰਕੇ ਪਿਆ ਦੇਣ ਇਸ ਗੱਲ ਦੇ ਵਿੱਚ ਆਈ ਮੇਰਾ ਦਰਦ ਸਾਰਾ ਦੇਂਦਾ ਰਿਹਾ ਮੈਂ ਕਬਰਾਂ ਦਾ ਪਾਰਾ ਇਸ ਗੱਲ ਦੇ ਵਿੱਚ ਆਈ ਮੇਰਾ ਦਰਦ ਸਾਰਾ ਦੇਂਦਾ ਰਿਹਾ ਮੈਂ ਕਬਰਾਂ ਦਾ ਪਾਰਾ ਮਾਲਿਕ ਅੱਲਾ ਇਬਾਦਤ ਕਬੂਲ ਫਰਮਾ ਕਰੀਮ ਅੱਲਾ ਇਸੇ ਜ਼ਰੀ ਦਾ ਵਾਸਤਾ ਹੀ ਇਸੇ ਰੋਜ਼ੇ ਦਾ ਵਾਸਤਾ ਹੀ ਬਾਬਾ ਜੀ ਸੈਯਦ ਰਿਆਜ਼ ਹਸਨ ਸ਼ਾਹ ਜੀ ਰਤੋਆਲ ਮਾਲਿਕ ਦਰਜਾਤ ਮਜ਼ੀਦ ਬੁਲੰਦ ਫਰਮਾ ਮੋਹਸਨ ਸ਼ਾਹ ਜੀ ਤੌਕੀਰ ਸ਼ਾਹ ਜੀ ਕਲਬ ਸ਼ਾਹ ਜੀ ਜਿੰਨਾ ਕੋਸ਼ਿਸ਼ ਕਾਵਿਸ਼ ਕੀਤੀ ਜ਼ਿਕਰ ਆਲੇ ਮੁਹੰਮਦ ਦੀ ਖਾਤਿਰ ਮੇਰਾ ਮਾਲਿਕ ਨੌਕਰੀ ਕਬੂਲ ਫਰਮਾ ਜ਼ੁਲਫਕਾਰ ਅਲੀ ਜੇਲਮੀ ਮਾਲਿਕ ਉਹਨਾਂ ਦੇ ਕਬਰ ਨੂੰ ਰੋਸ਼ਨ ਔਰ ਮੁਨੱਵਰ ਫਰਮਾ ਬਾਨੀਆਂ ਦੇ ਖਾਨਦਾਨ ਦੇ ਜਿਤਨੇ ਮਰਹੂਮੀਨ ਚਲੇ ਗਏ ਇਲਾਹੀ ਕਬਰਾਂ ਨੂੰ ਰੋਸ਼ਨ ਔਰ ਮੁਨੱਵਰ ਫਰਮਾ ਇੱਕ ਮੋਮਿਨ ਬੇਗੁਨਾਹ ਕੈਦ ਹੈ ਬੀਬੀ ਪਾਕ ਆਪਣੇ ਪੁੱਤਰਾਂ ਦਾ ਸਦਕਾ ਜਲਦ ਰਿਹਾਈ ਅਤਾ ਫਰਮਾ
کریم اللہ عزاداری اور عزاداراں واسطے آسانیاں پیدا فرما، اس ذریعے دے منتظمین جاروب کش جڑے جڑے بندے جس حوالے نال بھی نوکری کر رہے ہیں، بی بی پاک انہاں دن دگنی رات چوگنی ترقی عطا فرما. اے جڑا درس بنیا ہویا جنڈے والا شیر خان، ان شاء اللہ وہ چلتا رہے، وہدے واسطے بھی مالک بڑے سارے معاملات ہیں، بی بی پاک وہدے واسطے بھی آسانیاں پیدا فرما. فلسطین دے مسلمان تے اللہ رحم فرما، توقیر شاہ رن پاک بی بی دنیا دا ذاکر بنا، زبان کلام وچ تاثیر اثر عطا فرما، بوٹے تے بوٹا لگا رہے، بابا جی دے درجات مالک مزید بلند فرماوے، جتنے بیٹھے ہو کھلوتے ہو اندر ہو باہر ہو، جو جو نیک حاجات بی بی دی ذریعے تے لے کے آئے ہو، پاک مخدومہ کونین جھولیاں بھر کے ٹورے، اور بی بی پاک اپنے پتر دے ظہور وچ تاجیل فرما. اللہم صلی علی محمد و آل محمد، چل فرجا قائم آل محمد، بی بی دی عزت بازِ بلند سلوان.